क्या लेने आए हो इधर? इधर नहीं खेलना आपने, वो सड़क से आगे आगे खेलना, ठीक है? इधर नहीं आना आपने, उस तरफ जाना है। ओके चलो भागो। फैजा ऐसा कह रहे हैं इधर भाई जी। बेटे रोटी खा लो। माशाल्लाह जी मेरी बेटी रोटी ले आई है जी, और सालन साढ़े को है जी, आलू और गोभी जरा कल बनाया सी ते साढ़े को हाले चलता पे। बिलाल जड़ा ना जी ताले मारेगा, यदि ड्यूटी है, यदि जिम्मेदारी है ताला मारना शाम नू। और चाय बनवाई है मैं अपने वास्ते ना, तो चाय का कप जड़ा ना वो पा के मैं देता पे। हाँ जी तो ही ना बनवाई है, मैं तो नहीं ना बनाई, तुसा बनाई है ना, जिन्हें भी बनाई है बेगम ने बनाई है। बेगम का क्रेडिट जड़ा ना जी उन्हें मिलना चाहिए, वरना वो डांगा मारेगी अपने सिरे च। बिस्मिल्लाहिर्रहमानिर्रहीम, अस्सलाम वालेकुम, परवरदिगार दी रहमतां बरकतां ते निमतां दे नाल अज दी वीडियो दा आगाज़ करने आए जी। जल्दी जल्दी जा रहे हैं, मैं टाइम को नहीं सी वेख्या, टाइम जड़ा ना बिल्कुल थोड़ा रहेगा जुम्मे दा, मैं क्या तैयारी जड़ी है ना हुण बाद च करांगे आके, क्योंकि कपड़े शपड़े भी साफ हैं बिल्कुल, वैसे भी ठीक ठाक आ, कोई मसले वाली गल नहीं, तो जुम्मा जड़ा ने जल्दी पढ़ के आने और उस तो बाद फिर बाकी दे सारा काम। चल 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 मिनट मार मिनट मार, नमाज का टाइम होता, फिर जल्दी जा। अलहमदुल्ला जी जुमे की नमाज जी है ना जी वो अदा हो गई हुई है, और मैं वेट करता पाया बिलाल का। बिलाल मेरे ख्याल अंदर ही दिखल हो गया, बिलाल ने आवाज़ मार के आई यार, मैंने बिलाल का पता ही उन्होंने बुला के लिया। माशाल्लाह माशाल्लाह अच्छा, अच्छा ठीक है। हार्ट पार्ट वाला डब्बा जड़ा ना जी वो साढ़े डिनर सेट का एक उन्होंने है, तो काफ़ी दिन का उन्होंने को वो पूछन गया बिलाल, तो कह रहे हैं कि वो ना मैं वापस आके देंगा, है इतने ही क्यों तो अस्पताल है। अच्छा जी निकले हैं जी, और मौसम जड़ा ना कटकों का बनया खड़ा है, चेक करो जी। हाय हाय और इधरों जी है गटा आई खली है ना, यकीन करो ये तो कमाल है ना। अक्सर जड़ा है ना जी सावन च इस तरह दटावं जी ना ज़्यादा चढ़दिया होंगे सन, लेकिन सावन च इस तरह दटावं जी ना नज़र नहीं आईया। हूँ भादरू का महीना चलता पाया, तो भादरू में इस तरह दटावं जी ना पिछले चार पाँच दिन तो जड़ा ना आसमान से छाइया हुई ने, और मज़ा आ रहा वैसे मौसम का। पर नाल नाल ये भी दुआ है कि अल्लाह ताला मेहरबानी फरमाए, जिन्हों के कच्चे घर ने या जिन्हों के घर का नुकसान हो गया ना अल्लाह ताला उन्होंने मेहरबानी फरमाए। मौसम जड़ा ना जी बड़ा प्यारा बनया खड़ा है, और दिल करता पाया कि पकौड़े जड़े ना वो थोड़े जे बंदा बना लवे, थोड़े जे बना लवे तो थोड़े जे ही खा लवे, तो मटीरियल जिन्ना घर पिया वा हूँ बाजार नहीं दोबारा जीवींदा जाके इन चीज़ा नहीं लैके पीदियाँ, थोड़ा जहा जड़ा ना मटीरियल है घर, तो थोड़ा जहा ही जड़ा ना पकौड़े शकौड़े बना खा लें। क्या हाल है? पकौड़े बना भी है ग्रहण देवी है? फैदा पकौड़े बना भी है ग्रहण देवी है? पकौड़े बना भी है ग्रहण देवी है? क्या लेने आए हो इधर? इधर नहीं खेलना आपने, वो सड़क से आगे आगे खेलना, ठीक है? इधर नहीं आना आपने, उस तरफ जाना है। ओके चलो भागो।
ਜਿਹੜਾ ਨਾ ਦੁਪਹਿਰ ਨੂੰ ਥੋੜ੍ਹਾ ਬਹੁਤ ਖਾਣਾ ਜਿਹੜਾ ਨਾ ਖਾ ਲਿਆ, ਸੁਬਹ ਦਾ ਨਾਸ਼ਤਾ ਜਿਹੜਾ ਨਾ ਉਹ ਥੋੜ੍ਹਾ ਜਿਹਾ ਬਚਿਆ ਹੋਇਆ ਸੀ ਨਾ, ਅਤੇ ਉਹਦੇ ਵਿੱਚੋਂ ਇਹਨਾਂ ਨੇ ਖਾ ਲਿਆ ਸੀ। ਦੁਪਹਿਰ ਨੂੰ ਕੋਈ ਨਹੀਂ ਖਾਂਦੇ, ਲੇਕਿਨ ਅੱਜ ਜਿਹੜੀ ਹੈ ਨਾ ਮੈਨੂੰ ਭੁੱਖ ਲੱਗੀ ਖੜੀ। ਪਤਾ ਨਹੀਂ ਮੈਂ ਅੱਗੇ ਪਕੌੜਿਆਂ ਦਾ ਨਾਂ ਲਿਆ, ਇਸ ਵਜ੍ਹਾ ਤੋਂ ਭੁੱਖ ਲੱਗੀ ਖੜੀ ਹੈ, ਕੀ ਚੱਕਰ ਹੈ। ਚੱਲ ਕੇ ਨਾ ਵੇਖਦੇ ਹਾਂ ਮਟੀਰੀਅਲ, ਅਗਰ ਪਕੌੜਿਆਂ ਵਾਸਤੇ ਕੋਈ ਘਰ ਚੀਜ਼ਾਂ ਹੈ ਨਾ ਤਾਂ ਫਿਰ ਥੋੜ੍ਹੇ ਜਿਹੇ ਪਕੌੜੇ ਪਕਾਉਣੇ ਆ, ਔਰ ਅਗਰ ਨਹੀਂ ਹੈ ਤਾਂ ਫਿਰ ਲੈ ਕੇ ਆਉਂਦੇ ਹਾਂ ਜਾਂ ਫਿਰ ਗੁਜ਼ਾਰਾ ਕਰਨੇ ਆ। ਫਿਰ ਦੋਵਾਂ 'ਚੋਂ ਜਿਹੜਾ ਕੰਮ ਵੀ ਚੰਗਾ ਲੱਗਿਆ। ਬੇਗੋ ਨੂੰ ਪੁੱਛਦੇ ਹਾਂ ਵੀ ਉਹਦੇ ਕੋਲ ਮਟੀਰੀਅਲ ਪਿਆ ਹੈ ਕਿ ਨਹੀਂ ਪਿਆ। ਹਾਂਜੀ, ਅਸਲਾਮ ਅਲੈਕੁਮ। ਭੁੱਖ ਲੱਗੀ ਖਲੀ ਹੈ ਯਾਰ, ਤੂੰ ਤਾਂ ਖਾ ਲਈ ਨਾ ਰੋਟੀ। ਮੈਂ ਹੁਣ ਕੁਛ ਹੈ ਪਕੌੜੇ ਸ਼ਕੌੜੇ ਬਣਾਉਣ ਵਾਸਤੇ ਕੋਈ ਚੀਜ਼ ਹੈ ਘਰ? ਫਿਰ ਆਲੂ ਨਹੀਂ ਹੈ ਤੇ ਫਿਰ ਪਕੌੜੇ ਕਿਸ ਚੀਜ਼ ਦੇ ਬਣਦੇ ਨੇ? ਹੈ ਓਏ ਮਿੱਠੇ ਮਿੱਠੂ, ਪਕੌੜੇ ਖਾਣੇ? ਪਕੌੜੇ ਬੱਚੇ ਵੇਖੋ ਨਾ ਜੀ, ਉਹ ਉਧਰ ਖੇਲਦੇ ਪਏ। ਫੈਜ਼ਾ ਐਜ਼ਾ ਕਹਿ ਰਿਹਾ ਇੱਧਰ ਮਾਈ, ਇੱਧਰ ਮਾਈ ਆ ਜਾਓ, ਉਠਾ ਲੂੰ ਮੇਰੀ, ਇੱਧਰ ਮੇਰਾ ਇੱਧਰ। ਹਾਂਜੀ ਆ ਗਿਓ ਜੀ, ਆ ਗਿਓ, ਤਸ਼ਰੀਫ ਲੈ ਆਉਂਦੀ ਤੁਸੀਂ ਜੀ। ਹਾਂਜੀ ਉਧਰ ਜੋ ਬਣੇ ਹੋਏ ਨਾ ਟਾਵਰ, ਉਨਕੇ ਅੰਦਰ ਜੋ ਜਗ੍ਹਾ ਹੈ ਵਹਾਂ ਪਰ ਘਰ ਬਣਾ ਕਰ ਬੈਠੇ। ਵੋ ਕਿਆ ਹੈ? ਅੱਛਾ ਹੈਦਰ ਪਹਿਲੇ ਸੁੱਤਾ ਪਿਆ ਸੀ ਜੀ। ਅੱਛਾ ਬਾਬਾ ਠੀਕ ਹੈ, ਹੈਦਰ ਜਿਹੜਾ ਨੇ ਜੀ ਪਹਿਲੇ ਸੁੱਤਾ ਪਿਆ ਸੀ, ਹੁਣ ਉੱਠਿਆ ਨਾ ਤਾਂ ਹੁਣ ਵੇਖ ਸਾਰੇ ਕਾਵਾਂ ਤਰ੍ਹਾਂ ਆ ਗਏ ਉਹਦੇ ਉੱਤੇ। ਹੈਂ ਸਾਰਿਆਂ ਦਾ ਜਿਹੜਾ ਨੇ ਜੀ ਸਾਡੇ ਸਾਰਿਆਂ ਦਾ ਜਿਹੜਾ ਨੇ ਜੀ ਲਾਡੂ ਹੈ, ਲਾਡੂ ਮਾਈ ਲਾਡੂ ਇੱਧਰ ਵੇਖ, ਇਹਨਾਂ ਰਵਾਉਣਾ ਦੋਵਾਂ ਜਣੀਆਂ, ਇਹਨਾਂ ਦੋਵਾਂ ਜਣੀਆਂ ਨੇ ਰਵਾਉਣਾ ਉਹਨੂੰ ਖਪਾ ਕੇ। ਬਸ ਕਰ, ਉਹਨੂੰ ਇੱਕ ਵਾਰੀ ਖਾ ਪੀ ਲਵਣ ਦਿਓ ਕੁਛ ਹੈ। ਅੱਜ ਕੱਲ੍ਹ ਨਾ ਜੀ ਲੱਕੜੀ ਜਿਹੜੀ ਇੰਨਾ ਖਤਮ ਹੋਈਆਂ ਪਈਆਂ ਨੇ, ਔਰ ਬੂਰਾ ਤਾਂ ਸਾਡੇ ਕੋਲ ਕਾਫੀ ਹੈ। ਮਤਲਬ ਇਹ ਜਿਹੜਾ ਰੰਦੇ ਦਾ ਬੂਰਾ ਹੈ ਨਾ, ਇਹ ਵਾਲਾ ਬੂਰਾ, ਇੱਕ ਆਰੇ ਦਾ ਬੂਰਾ ਹੁੰਦਾ ਬਿਲਕੁਲ ਬਰੀਕ ਹੁੰਦਾ, ਇਹ ਰੰਦੇ ਦਾ ਬੂਰਾ ਹੈ ਨਾ, ਇਹ ਇਸ ਤਰ੍ਹਾਂ ਦਾ ਹੁੰਦਾ। ਅਤੇ ਇਹਦੇ ਨਾਲ ਜਿਹੜਾ ਨਾ ਅੱਗ ਬਾਲਣੀ ਬਹੁਤ ਔਖੀ ਹੈ, ਮਤਲਬ ਇਕੱਲਾ ਨਹੀਂ ਬਲਦਾ, ਜਿੰਨੀ ਦੇਰ ਨਾਲ ਲੱਕੜ ਹੋਵੇ, ਲੱਕੜ ਨੂੰ ਅੱਗ ਨਾ ਲੱਗੇ ਨਾ, ਉਨੀ ਦੇਰ ਨਾਲ ਖਾਲੀ ਇਕੱਲਾ ਜਿਹੜਾ ਬੂਰਾ ਹੈ ਨਾ ਉਹ ਨਹੀਂ ਬਲਦਾ। ਮੈਂ ਕਾਫੀ ਦੇਰ ਦੀਆਂ ਟਰਾਈਆਂ ਕਰਦਾ ਪਿਆ, ਲੈ ਜੀ ਲੱਕੜ ਨੂੰ ਤਾਂ ਲੱਗ ਪਈ, ਲੇਕਿਨ ਲੱਕੜ ਨਾਲ ਨਾ ਉਹ ਜਲਦੀ ਬੁੱਝ ਜਾਂਦੀ।
ਸੈਂਟਰ ਵਿੱਚ ਹੋਇਆ ਹੈਗਾ ਸਰ ਸੁੜ ਕੇ ਹੀ ਪੈ ਗਿਆ ਵੱਟਾ ਟੁੱਟ ਗਿਆ ਬੀਬੀ ਲੱਕੜੀ ਨਹੀਂ ਟੁੱਟੀ ਵੱਟਾ ਨਹੀਂ ਹੁੰਦਾ ਈਂਟ ਈਂਟ ਦਾ ਟੁਕੜਾ ਜਾਂ ਈਂਟ ਕਹਿ ਲਓ ਹਾਂਜੀ ਟਾਈਮ ਜਿਹੜਾ ਨਾ ਜੀ ਉਹ 6 ਦਾ ਹੋ ਗਿਆ ਔਰ ਮੇਰੀ ਫਰਮਾਇਸ਼ ਤੇ ਰੋਟੀਆਂ ਜਿਹੜੀਆਂ ਨਾ ਉਹ ਪਹਿਲੇ ਪੱਕਦੀਆਂ ਪਈਆਂ ਨੇ ਕਿਉਂਕਿ ਅੱਜ ਮੈਨੂੰ ਭੁੱਖ ਜਿਹੜੀ ਨਾ ਜ਼ਿਆਦਾ ਲੱਗੀ ਖੜੀ ਹੈ ਔਰ ਪਕੌੜੇ ਜਿਹੜੇ ਨਾ ਬਣਾਉਂਦੇ ਬਣਾਉਂਦੇ ਅਸੀਂ ਰਹਿ ਗਏ ਪਕੌੜੇ ਅਸੀਂ ਜਿਹੜੇ ਨਾ ਬਣਾਏ ਕੋਈ ਨਹੀਂ ਬਾਹਰ ਜਾਣ ਦਾ ਜਿਹੜਾ ਨਾ ਕੋਈ ਪ੍ਰੋਗਰਾਮ ਕੋਈ ਨਹੀਂ ਬਣਿਆ ਅਤੇ ਪਕੌੜੇ ਫਿਰ ਅੱਜ ਸਾਡੀ ਰਹਿਤ ਹੋ ਗਈ ਫਿਲਹਾਲ ਜੀ ਰੋਟੀਆਂ ਸਾਡੀਆਂ ਪੱਕਦੀਆਂ ਪਈਆਂ ਨੇ ਔਰ ਹੈਦਰ ਮਾਈ ਨੂੰ ਨਾ ਅਸੀਂ ਇੱਥੇ ਬਾਹਰ ਲੈ ਕੇ ਉਹਨੇ ਇਸ ਟਾਈਮ ਜਿੰਨੀ ਦੇਰ ਚੁੱਲ੍ਹਾ ਚੱਲਦਾ ਪਿਆ ਹੋਵੇ ਕਿਉਂਕਿ ਅੰਦਰ ਬਣ ਜਾਂਦਾ ਸਾਰਾ ਧੂੰਆਂ ਔਰ ਧੂੰਆਂ ਜਿਹੜਾ ਨਾ ਜੀ ਉਹ ਸਾਰਾ ਅੰਦਰ ਤੱਕ ਵੀ ਮਤਲਬ ਉਹਦਾ ਅਸਰ ਜਿਹੜਾ ਨਾ ਜਾਂਦਾ ਅਗਰ ਬੰਦਾ ਬੈਠਾ ਹੋਵੇ ਨਾ ਤਾਂ ਅੱਖਾਂ ਨੂੰ ਧੂੰਆਂ ਪੈਂਦਾ ਰਹਿੰਦਾ ਅਤੇ ਫਿਰ ਇਹਨੂੰ ਵੀ ਜਿਹੜੀ ਗੱਲ ਅੱਖਾਂ ਨੂੰ ਪੈਂਦਾ ਰਹਿੰਦਾ ਅਸੀਂ ਗਲੇ 'ਚ ਵੀ ਜਾਂਦਾ ਹੋਏਗਾ ਨੱਕ 'ਚ ਵੀ ਜਾਂਦਾ ਹੋਏਗਾ ਇਸ ਵਜ੍ਹਾ ਤੋਂ ਅਸੀਂ ਫਿਰ ਜਦੋਂ ਚੁੱਲ੍ਹਾ ਛੁੱਲ੍ਹਾ ਬਾਲੀਏ ਨਾ ਅਤੇ ਧੂੰਆਂ ਬਣੇ ਅਤੇ ਫਿਰ ਅਸੀਂ ਇਹਨੂੰ ਫੌਰਨ ਬਾਹਰ ਲੈ ਕੇ ਆ ਜਾਂਦੇ ਔਰ ਬਾਹਰ ਮੌਸਮ ਜਿਹੜਾ ਨਾ ਠੰਡਾ ਮਾਸ਼ਾਅੱਲਾ ਤਾਂ ਕੋਈ ਮਸਲਾ ਵਾਲੀ ਗੱਲ ਨਹੀਂ ਹੈ ਨਾ ਔਰ ਇਹਦੇ ਬਹਾਨੇ ਇਹਨੂੰ ਵੀ ਰੈਸਟ ਜਿਹੜੀ ਹੈ ਨਾ ਕਾਫੀ ਮਿਲ ਜਾਂਦੀ ਹੈ ਨਾ ਬਾਈ ਹੈ ਨਾ ਹਾਂਜੀ ਕੀ ਕਹਿ ਰਹੇ ਹੋ ਹਾਂ ਸੁਬਾ ਬਣਾਵਾਂਗੇ ਪਕੌੜੇ ਚਲੋ ਕੁਛ ਬਣਾਵਾਂਗੇ ਸੁਬਾ ਹਾਂ ਹਾਂ ਇੱਕ ਚੀਜ਼ ਬਣਾ ਲਓ ਫਿਰ ਹਲਵੇ ਕੇ ਸਾਥ ਰੂਲ ਕਾ ਕਿਆ ਮਤਲਬ ਹੈ ਹਲਵੇ ਕੇ ਸਾਥ ਰੂਲ ਕਾ ਕਿਆ ਮਤਲਬ ਹੈ ਨਹੀਂ ਤੋ ਹਲਵੇ ਕੇ ਸਾਥ ਰੂਲ ਕਾ ਕੋਈ ਹਿਸਾਬ ਹੀ ਨਹੀਂ ਹੈ ਤੋ ਫਿਰ ਦੇਖੋ ਮੇਰੀ ਬਾਤ ਸੁਣੋ ਪਸੰਦ ਠੀਕ ਹੈ ਪਸੰਦ ਹੈ ਨਾ ਪਸੰਦ ਹਾਂ ਹਾਂ ਬੋਲੋ ਅੱਛਾ ਠੀਕ ਹੈ ਬਣਾ ਲਓ ਸਿੱਧਾ ਕਰਕੇ ਉਹਨੂੰ ਸਹੀ ਤਰ੍ਹਾਂ ਬਵਾ ਇਸ ਤਰ੍ਹਾਂ ਔਖਾ ਹੁੰਦਾ ਬੱਚਾ ਐਸੇ ਬਿਠਾਓ ਸਰ ਇਸ ਕੋ ਭੁੱਖ ਲੱਗੀ ਹੈ ਵਿਆਹ ਲੇਕਿਨ ਇਸ ਕੋ ਭੁੱਖ ਲੱਗੀ ਹੋਈ ਹੈ ਹਾਂਜੀ ਸੁਣਾਓ ਹੁਣ ਅੱਗ ਦੀ ਮਾਸ਼ਾ ਅੱਲਾ ਜੀ ਮੰਜ਼ਰ ਚੈੱਕ ਕਰ ਸ਼ਾਮ ਦਾ ਕਿਆ ਬਾਤ ਹੈ ਜੀ ਬੇਟੇ ਰੋਟੀ ਖਾ ਲਓ ਮਾਸ਼ਾ ਅੱਲਾ ਜੀ ਮੇਰੀ ਬੇਟੀ ਰੋਟੀ ਲੈ ਆਈ ਹੈ ਜੀ ਔਰ ਸਾਲਨ ਸਾਡੇ ਕੋਲ ਹੈ ਜੀ ਆਲੂ ਔਰ ਗੋਭੀ ਜਿਹੜਾ ਅਸੀਂ ਕੱਲ੍ਹ ਬਣਾਇਆ ਸੀ ਅਤੇ ਸਾਡੇ ਕੋਲ ਹਾਲੇ ਚੱਲਦਾ ਪਿਆ ਰਾਤੀ ਵੀ ਖਾਧਾ ਸੁਬਹ ਨਾਸ਼ਤਾ ਵੀ ਕੀਤਾ ਅਤੇ ਹੁਣ ਵੀ ਅਸੀਂ ਖਾਣਾ ਜੀ ਉਹਦੀ ਰੀਜ਼ਨ ਇਹ ਹੈ ਕਿ ਅਸੀਂ ਨਾ ਦੋ ਤਿੰਨ ਦਿਨ ਦਾ ਮਤਲਬ ਦੋ ਤਿੰਨ ਟਾਈਮ ਦਾ ਜਿਹੜਾ ਨਾ ਸਾਲਨ ਬਣਾਉਂਦੇ ਹਾਂ ਅਤੇ ਫਿਰ ਅਸੀਂ ਦੋ ਤਿੰਨ ਟਾਈਮ ਖਾ ਵੀ ਲੈਂਦੇ ਹਾਂ ਔਰ ਦੋ ਦੋ ਚਾਰ ਚਾਰ ਸਾਲਨ ਜਿਹੜੇ ਨਾ ਉਹ ਫਰਿੱਜ 'ਚ ਕਦੇ ਨਹੀਂ ਰੱਖੇ ਇੱਕੋ ਪਕਾਈਦਾ ਉਹ ਹੀ ਦੋ ਤਿੰਨ ਟਾਈਮ ਖਾ ਕੇ ਮੁਕਾ ਲਈਦਾ ਫਿਰ ਦੁਬਾਰਾ ਜਿਹੜਾ ਨਾ ਨਵਾਂ ਬਣਾ ਲਈਦਾ ਅੱਛਾ ਹੁਣ ਗੱਲ ਸੁਣੋ ਹੁਣ ਇਹ ਸਾਲਨ ਖਤਮ ਹੋ ਜਾਣਾ ਤਾਂ ਫਿਰ ਰਾਤੀ ਦੇ ਹੀ ਜਮਾ ਲਵੇ ਸੁਬਹ ਦੇ ਨਾਲ ਰੋਟੀਆਂ ਖਾ ਲੈ ਸਕਦੇ ਦੁਪਹਿਰੀ ਖਾ ਦੁਪਹਿਰ ਨੂੰ ਜਿਹੜਾ ਆਪਾਂ ਸਾਲਨ ਸੁਲਨ ਬਣਾ ਰਹੇ ਸਨ ਇਹਨਾਂ ਦੀ ਸਕੂਲ ਆਉਣ ਤੋਂ ਪਹਿਲੇ ਅਤੇ ਸੁਬਹ ਹੀ ਜਿਹੜਾ ਰੋਟੀਆਂ ਛੋਟੀਆਂ ਹਾਂ ਸੁਬਹ ਛੁੱਟੀ ਹੈ ਵੈ ਸੁਬਹ ਛੁੱਟੀ ਹੈ ਸਕੂਲ ਦੀ ਹਾਂਜੀ ਬੇਟੇ ਨਹੀਂ ਵੀਰ ਜੀ ਮਿਰਚੀ ਨਹੀਂ ਮਿਰਚੀ ਮੈਂ ਖਾ ਲੂੰਗਾ ਆਪ ਦੂਸਰਾ ਖਾ ਲਓ ਠੀਕ ਹੈ ਆਪਣੇ ਖਾਣੀ ਨਾ ਮੇਰੇ ਸਾਥ ਰੋਟੀ ਬਹਿ ਕੇ ਅੱਛਾ ਇਹਨਾਂ ਨੂੰ ਕੰਮ ਚੈੱਕ ਕਰੋ ਜੀ ਇਹਨਾਂ ਕੰਮ ਚੈੱਕ ਕਰੋ ਜੀ ਅਲਹਮਦੁਲਿਲਾ ਜੀ ਖਾਣਾ ਛਾਣਾ ਖਾ ਕੇ ਨਾ ਅਸੀਂ ਹੋ ਗਏ ਹਾਂ ਜੀ ਵਿਹਲੇ ਔਰ ਸ਼ਾਮ ਦੀਆਂ ਅਜ਼ਾਨਾਂ ਜਿਹੜੀਆਂ ਨਾ ਹੁਣ ਆਉਂਦੀਆਂ ਪਈਆਂ ਨੇ ਹਾਲੇ ਵੀ ਵੇਖਣ ਤਾਂ ਉਹ ਥੋੜ੍ਹਾ ਥੋੜ੍ਹਾ ਜਿਹੜਾ ਨਾ ਸੂਰਜ ਦੀ ਲਲਕੀ ਜਿਹੜੀ ਹੈ ਨਾ ਉਹ ਨਜ਼ਰ ਆਉਂਦੀ ਪਈ ਔਰ ਮੌਸਮ ਮਾਸ਼ਾਅੱਲਾ ਜਿਹੜਾ ਨਾ ਬੜਾ ਪਿਆਰਾ ਬਣਿਆ ਹੋਇਆ
ਕੋਈ ਪਤਾ ਨਹੀਂ ਰਾਤ ਨੂੰ ਵੀ ਬਾਰਿਸ਼ ਆ ਜਾਵੇ। ਸਾਰੇ ਨਾ ਕਾਲੇ ਸ਼ਾਹ ਬੱਦਲ ਜਿਹੜੇ ਨੇ ਖਲੋਤੇ ਹੋਏ ਨੇ, ਲੇਕਿਨ ਇਹ ਵਾਲੇ ਬੱਦਲ ਜਿਹੜੇ ਨਾ ਬਾਰਿਸ਼ ਵਾਲੇ ਨਹੀਂ ਹਨ, ਇਹ ਵੈਸੇ ਸਿਰਫ ਨਾ ਛਾਂ ਵਾਲੇ ਬੱਦਲ ਨੇ। ਚਲੋ ਜੀ ਕੁਰਸੀ ਲੈ ਕੇ ਅੰਦਰ ਆ ਜਾਓ, ਆਪ ਇੱਧਰ ਮੱਛਰੀ ਆ ਜਾਏਗੀ, ਸ਼ਾਮ ਹੋ ਗਈ ਹੈ ਨਾ, ਹਨੇਰਾ ਹੋ ਗਿਆ, ਮੱਛਰੀ ਆ ਜਾਏਗੀ। ਨਹੀਂ ਆ ਰਹੀ, ਸਹੀ ਬੈਠੇ ਹੋ, ਚਲੋ ਬੈਠੋ ਫਿਰ। ਇੱਕ ਕੱਪ ਚਾਹ ਦਾ ਜਿਹੜਾ ਨਾ ਜੀ ਮੈਨੂੰ ਦੇ ਦਿਓ, ਇਹ ਉੱਤੇ ਇਹਦੇ ਵਿੱਚ ਨਹੀਂ ਬਣਾ, ਡੱਬਾ ਵਿੱਚ ਰੱਖਿਆ, ਅੱਗ ਬਾਲਣੀ ਪੈਸੀ ਇਹਦੇ ਵਾਸਤੇ ਤਾਂ। ਅੱਛਾ ਚਲੋ ਰੱਖੋ ਫਿਰ, ਚੀਨੀ ਪੱਤੀ ਪਾ ਦਿਓ ਜੀ। ਚਲੋ ਆ ਜਾਓ ਰੋਟੀ ਖਾ ਲਓ। ਔਰ ਹੈਦਰ ਜਿਹੜਾ ਨਾ ਜੀ ਉਹ ਬਾਰ ਬਾਰ ਉੱਠਦਾ ਪਿਆ, ਬਾਰ ਬਾਰ ਸੌਂ ਰਿਹਾ ਅਤੇ ਬਾਰ ਬਾਰ ਉੱਠ ਰਿਹਾ। ਬੱਤੀ ਜਿਹੜੀ ਇਹਨਾਂ ਚਲੀ ਗਈ ਹੈ, ਪਿੱਛੇ ਘਰ 'ਚ ਤੁਹਾਨੂੰ ਹਨੇਰਾ ਤਾਂ ਨਜ਼ਰ ਆਏਗਾ, ਸਿਰਫ ਇੱਕ ਬਲਬ ਚੱਲਦਾ ਪਿਆ ਉਹ UPS 'ਤੇ, ਕਿਉਂਕਿ UPS 'ਤੇ ਸਾਡੇ ਕੋਲ ਨਾ ਸਿਰਫ ਬਲਬ ਹੀ ਚੱਲ ਸਕਦਾ, ਪੱਖਾ ਵਗੈਰਾ ਨਹੀਂ ਚੱਲਦਾ, ਕਿਉਂਕਿ ਬੈਟਰੀ ਜਿਹੜੀ ਹੈ ਨਾ ਜੀ ਉਹ ਕਾਫੀ ਜ਼ਿਆਦਾ ਲੋਅ ਹੈ, ਮਤਲਬ ਉਹਦੇ ਪੁਆਇੰਟ ਹੀ ਇੱਕ ਦੋ ਜਿਹੜੇ ਇੰਨਾ ਉਹ ਕੰਮ ਨਹੀਂ ਕਰਦੇ, ਬਸ ਇੱਕ ਅੱਧਾ ਹੀ ਪੁਆਇੰਟ ਕੰਮ ਕਰਦਾ, ਅਤੇ ਥੋੜ੍ਹੀ ਬਹੁਤ ਜਿਹੜੀ ਨਾ ਚਾਰਜ ਹੁੰਦੀ ਹੈ, ਅਤੇ ਥੋੜ੍ਹਾ ਬਹੁਤ ਹੀ ਉਹ ਸਿਰਫ ਨਾ ਅੱਗੇ ਕਰੰਟ ਦਿੰਦੀ ਹੈ, ਜਿਹਦੇ ਨਾਲ ਸਿਰਫ ਬਲਬ ਸ਼ਲਬ ਚੱਲਦੇ ਨੇ, ਜਾਂ ਪੱਖਾ ਚਲਾਈਏ ਨਾ ਤਾਂ ਪਿੱਛੋਂ UPS ਬੰਦ ਹੋ ਜਾਂਦਾ। ਹਾਂਜੀ ਰੋਟੀ ਛੋਟੀ ਖਾ ਲਈਏ ਜੀ, ਔਰ ਬੇਗਮ ਦਾ ਦਿਲ ਹੈ ਕਿ ਬਾਹਰ ਜਿਹੜਾ ਨਾ ਥੋੜ੍ਹਾ ਜਿਹਾ ਵਾਕ ਸ਼ੋਕ ਕਰੀਏ। ਚਲਾ ਜਾ, ਆਜੋ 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 ਆਜੋ। ਚਲੋ ਜੀ ਆਪਣੇ ਵੀ ਜਾਣਾ, ਆਪਣੇ ਵੀ ਜਾਣਾ, ਆਪਣੀ ਚੱਪਲ ਪਹਿਨੀ ਹੋਈ, ਹਾਂਜੀ ਚੈੱਕ ਕਰੋ ਜੀ। ਇਹਨੂੰ ਆਖਿਆ ਜੀ ਬਾਹਰ ਜਾਣਾ, ਤਾਂ ਉਹਨੇ ਕਿਹਾ ਮੈਂ ਅੱਡੀ ਵਾਲੀ ਜੁੱਤੀ ਪਾ ਕੇ ਜਾਣਾ। ਤੂੰ ਸ਼ਾਦੀ 'ਤੇ ਜਾਂਦੀ ਪਈ ਹੈ, ਹੈਂ ਸ਼ਾਦੀ 'ਤੇ ਜਾਂਦੀ ਪਈ, ਪਾਪਾ ਕੇ ਸਾਥ ਜਾਣਾ, ਅੱਡੀ ਵਾਲੀ ਜੁੱਤੀ ਪਾ ਕੇ। ਵਾਹ ਬਾਈ ਵਾਹ, ਚਲੋ ਜੀ ਚਲੋ। ਟਾਈਮ ਨਾਲ ਰੋਟੀ ਖਾਣ ਦਾ ਨਾ ਜੀ ਇਹ ਇੱਕ ਫਾਇਦਾ ਹੈ ਕਿ ਤੁਸੀਂ ਨਾ ਸਕੂਨ ਨਾਲ ਵਾਕ ਕਰ ਸਕਦੇ ਹੋ, ਅਗਰ ਲੇਟ ਖਾਈਏ ਨਾ ਤਾਂ ਫਿਰ ਬਾਹਰ ਨਿਕਲਣ ਵਾਸਤੇ ਕੋਈ ਜਗ੍ਹਾ 'ਤੇ ਹੁੰਦੀ ਕੋਈ ਨਹੀਂ, ਬਿਲਕੁਲ ਹਨੇਰਾ ਗੁੱਪ ਘੇਰਾ ਹੁੰਦਾ, ਅਗਰ ਚੰਨ ਹੋਵੇ ਵੀ ਤਾਂ ਅੱਜ ਕੱਲ੍ਹ ਬੱਦਲ ਹੁੰਦੇ ਨੇ ਨਾ ਤਾਂ ਚੰਨ ਨਜ਼ਰ ਨਹੀਂ ਆਉਂਦਾ, ਇਸ ਵਜ੍ਹਾ ਤੋਂ ਨਾ ਇਹ ਵਾਲਾ ਟਾਈਮ ਠੀਕ ਹੈ। ਹਾਲਾਂਕਿ ਮੈਂ ਲੇਟ ਕਰ ਦਿੱਤੀ ਥੋੜ੍ਹਾ ਜਿਹਾ, ਪਿੱਛੇ ਕੰਮ ਕਰਨ ਲੱਗ ਪਿਆ, ਵਰਨਾ ਥੋੜ੍ਹਾ ਜਿਹਾ ਨਾ ਹੋਰ ਚਾਨਣ ਆਉਣਾ ਸੀ ਜਦੋਂ ਅਸੀਂ ਰੋਟੀ ਛੋਟੀ ਖਾ ਕੇ, ਮਤਲਬ ਹਾਲੇ ਸਰ ਮਗਰਬ ਦੀਆਂ ਅਜ਼ਾਨਾਂ ਜਿਹੜੀਆਂ ਨਾ ਜੀ ਉਹ ਆਉਂਦੀਆਂ ਪੈ ਸਨ, ਜਦੋਂ ਅਸੀਂ ਰੋਟੀ ਛੋਟੀ ਖਾ ਕੇ ਨਾ ਵਿਹਲੇ ਹੋ ਗਏ, ਅਤੇ ਉਸ ਟਾਈਮ ਅਸੀਂ ਬਾਹਰ ਨਿਕਲਦੇ ਨੇ ਅੱਧਾ ਘੰਟਾ ਵੀ ਪਿੱਛੇ ਰੋਸ਼ਨੀ ਜਿਹੜੀ ਹੈ ਨਾ ਹੁੰਦੀ ਹੈ, ਅਤੇ ਮੈਂ ਅੱਧਾ ਘੰਟਾ ਪਿੱਛੇ ਲਾ ਕੇ ਆ ਗਿਆ। ਹੁਣ ਇਹ ਚੈੱਕ ਕਰੋ ਜੀ, ਦੋਵੇਂ ਗੁੱਡੀਆਂ ਵੀ ਸਾਡੇ ਨਾਲ ਨੇ, ਔਰ ਇੱਕ ਗੁੱਡਾ ਵੀ ਸਾਡੇ ਨਾਲ ਹੈ, ਅਤੇ ਬੇਗਮ ਅਤੇ ਮੈਂ ਅਸੀਂ ਜਨਾਬ ਜਿਹੜਾ ਨਾ ਵਾਕ ਕਰਦੇ ਬੰਨੇ, ਪੂਰੀ ਫੈਮਿਲੀ ਸਮਝ ਲਓ। ਇੱਕ ਬਿਲਾਲ ਸਿਰਫ ਜਿਹੜਾ ਨਾ ਉਹ ਘਰ ਬੈਠਾ ਹੋਇਆ, ਅਤੇ ਉਹ ਵੀ ਆਪਣੀ ਮਰਜ਼ੀ ਤੋਂ ਉਹ ਬੈਠਾ ਹੋਇਆ, ਕਹਿੰਦੇ ਜੀ ਮੈਂ ਘਰ ਬਹਿਣਾ, ਤੁਸੀਂ ਜਿਹੜਾ ਨਾ ਅੱਗੇ ਵਾਕ ਕਰਿਓ। ਅੱਗੇ ਐਜ਼ਾ ਫੈਜ਼ਾ ਅਤੇ ਬਿਲਾਲ ਜਿਹੜੇ ਨਾ ਅੱਗੇ ਆਏ ਰਹੇ ਨੇ ਇੱਧਰ, ਕਾਫੀ ਦੇਰ ਬਾਹਰ ਨਾ ਖੇਡਦੇ ਖੁੱਡਦੇ ਰਹੇ ਨੇ, ਉਹ ਕਹਿੰਦੇ ਜੀ ਮੈਂ ਰੱਜਿਆ ਹੋਇਆ ਬਾਹਰ ਫਿਰਨ ਦਾ, ਤੁਸੀਂ ਫਿਰਿਓ। ਮੈਂ ਠੀਕ ਹੈ, ਲੇਕਿਨ ਇਹ ਬੰਦਾ ਤਾਂ ਫਿਰ ਜਨਾਬ ਸਾਡੇ ਨਾਲ ਹੀ ਹੈ ਨਾ ਜਿਹਦੇ ਵੀ ਅਸੀਂ ਜਾਣਾ ਜੀ। ਇਹਦੇ ਵਾਲ ਹੁਣ ਸੋਹਣੇ ਹੋ ਜਾਂਦੇ ਨੇ, ਗੁੰਦਰਲੇ ਗੁੰਦਰਲੇ ਨਾ, ਇਹਨੂੰ ਨਾ ਬਸ ਡੇਲੀ ਇਹਦੇ ਵਾਲ ਜਿਹੜੇ ਨਾ ਸਵਾਰੀ ਰੱਖੇ ਕਰੋ, ਔਰ ਸ਼ੈਂਪੂ ਲਾਜ਼ਮੀ ਕੀਤਾ ਕਰੋ। ਸ਼ੈਂਪੂ ਲਾਵੀਦਾ ਇਹ ਦੂਸਰਾ ਨਾ, ਅੱਗੇ ਬਚਪਨ ਤੋਂ ਇਹਦੇ ਵਾਲ ਇਹਨੇ ਗੁੰਦਰਲੇ ਆ ਗਏ ਸੀ, ਤੇ ਇਹਨੇ ਛੋਟੇ ਕਰਾਏ ਨੇ ਪਾਪਾ ਨੇ, ਉਸ ਤੋਂ ਬਾਅਦ ਉਹ ਵਾਲ ਸਾਨੂੰ ਨਹੀਂ ਮਿਲੇ ਆ ਗੁੰਦਰਲੇ। ਮੇਰੀ ਰੋਜ਼ ਨਹੀਂ, ਇਹਨੂੰ ਨਾ ਸ਼ੈਂਪੂ ਰੋਜ਼ ਕਰੋ, ਔਰ ਨਾਲੇ ਇੱਕ ਹੋਰ ਗੱਲ ਮੇਰੀ ਨੋਟ ਕਰੋ, ਇੱਕ ਸ਼ੈਂਪੂ ਇਸਤੇਮਾਲ ਕਰੋ, ਸਿਰਫ ਇੱਕ, ਬਸ ਉਹੀ ਕਰਨਾ ਹੈ, ਤਾਂ ਕਿ ਤੁਹਾਡੀ ਜਿਲ ਦੇ ਮੁਤਾਬਿਕ ਉਹਦੇ ਜਿਹੜੇ ਕੈਮੀਕਲ ਹੁੰਦੇ ਨਾ, ਉਹ ਇਨਸਾਨੀ ਜਿਲ ਦੇ ਮੁਤਾਬਿਕ ਮਤਲਬ ਨਾ ਉਹ ਕੋਈ ਕਹਿੰਦੇ ਨੇ ਕਿ ਮਤਲਬ ਨਾ ਐਡਜਸਟ ਹੋ ਜਾਂਦੇ ਨੇ ਜਾਂ ਕੀ ਚੱਕਰ ਹੈ। ਇੱਕੋ ਸ਼ੈਂਪੂ ਅਗਰ ਤੁਸੀਂ ਡੇਲੀ ਇਸਤੇਮਾਲ ਕਰੋ ਨਾ, ਇੱਕੋ ਸ਼ੈਂਪੂ ਅਗਰ ਤੁਸੀਂ ਡੇਲੀ ਇਸਤੇਮਾਲ ਕਰੋ, ਸ਼ੈਂਪੂ ਬਦਲੋ ਨਾ ਬਾਰ ਬਾਰ, ਅਤੇ ਤੁਹਾਡੇ ਵਾਲ ਜਿਹੜੇ ਨਾ ਉਹ ਪਰਫੈਕਟ ਰਹਿੰਦੇ ਨੇ, ਖਰਾਬ ਹੁੰਦੇ ਹੀ ਨਹੀਂ। ਪਾਣੀ ਜਿਵੇਂ ਦਾ ਮਰਜ਼ੀ ਵੀ ਹੋਵੇ, ਹਾਲਾਂਕਿ ਸਾਡਾ ਪਾਣੀ ਜਿਹੜਾ ਨਾ ਮਾਸ਼ਾਅੱਲਾ ਠੀਕ ਹੈ, ਪੀਣ ਨੂੰ ਵੀ ਕਾਫੀ ਅੱਛਾ, ਔਰ ਕੱਪੜੇ ਸ਼ਪੜੇ ਮਤਲਬ ਸਿਰ ਧੋਣ ਨੂੰ ਵੀ ਕਾਫੀ ਅੱਛਾ, ਸਿਰ ਧੋਣ ਦਾ ਹੀ ਮੈਂ ਨਾਂ ਲਵਾਂਗਾ, ਵਾਲਾਂ ਨੂੰ ਵੀ ਕਾਫੀ ਅੱਛਾ। ਲੇਕਿਨ ਅਸੀਂ ਸ਼ੈਂਪੂ ਜਿਹੜਾ ਨਾ ਕਦੀ ਕਦੀ ਵਿੱਚ ਬਦਲ ਬਦਲ ਲੈਂਦੇ, ਤੇ ਇਹਦੀ ਵਜ੍ਹਾ ਤੋਂ ਥੋੜਾ ਬਹੁਤ ਪ੍ਰੋਬਲਮ ਲੱਗਦਾ ਆਪਾਂ ਸ਼ੁਰੂ ਤੋਂ ਲੈ ਬੋਏ ਲੈਂਦੇ ਆ, ਲੇਕਿਨ ਮੈਂ ਦੋ ਨੰਬਰ ਹੁਣ ਆ ਜਾਂਦਾ ਨੇ ਲੈ ਬੋ, ਤਾਂ ਕਰ ਫਿਰ ਮੈਂ ਸੈਂਸ ਲੈ ਲਾ। ਇੱਕ ਰੀਜ਼ਨ ਹੈ, ਔਰ ਇੱਕ ਦੂਸਰੀ ਰੀਜ਼ਨ ਇਹ ਹੈ ਕਿ ਮੇਰੇ ਜਿਹੜੇ ਵਾਲ ਹਨ ਨਾ ਜੀ, ਉਹ ਬਾਈ ਜੀ ਜਿਹੜੇ ਓਰੀਜਨਲ ਜੈਨੂਇਨ ਵਾਲ ਹਨ ਨਾ, ਉਹ ਮੇਰੇ ਬਰਾਊਨ ਹੀ ਹਨ,
ਬਲੈਕ ਨਹੀਂ ਹਨ, ਠੀਕ ਹੈ ਜੀ, ਬਰਾਊਨ ਵਾਲ ਨੇ ਮੇਰੇ, ਮਤਲਬ ਫੁੱਲ ਬਰਾਊਨ ਨਹੀਂ, ਡਾਰਕ ਬਰਾਊਨ ਜਿਹਨੂੰ ਅਸੀਂ ਕਹਿ ਸਕਦੇ ਹਾਂ ਨਾ, ਡਾਰਕ ਬਰਾਊਨ ਮੇਰੇ ਵਾਲ ਨੇ ਅਤੇ ਜ਼ਹਿਰੀ ਗੱਲ ਹੈ ਉਹਦਾ ਅਸਰਾਤ ਵੀ ਬੱਚਿਆਂ 'ਤੇ ਆਉਂਦਾ, ਅਤੇ ਲੇਕਿਨ ਇਹਨੇ ਬੱਚੀਆਂ ਦੇ ਵਾਲ ਹਨ, ਇਹਨਾਂ ਦੇ ਵਾਲ 'ਤੇ ਜਿਵੇਂ ਥੋੜ੍ਹਾ ਜਿਹਾ ਹੋਰ ਉੱਤੇ ਜਾਣਗੇ ਇਹਨਾਂ 'ਤੇ ਬਲੈਕ ਹੋ ਜਾਣੇ ਆ, ਔਰਤਾਂ ਦੇ ਵਾਲ ਜਿਹੜੇ ਇੰਨਾ ਉਹ ਤਕਰੀਬਨ ਬਲੈਕ ਹੋ ਜਾਂਦੇ ਨੇ, ਲੇਕਿਨ ਬਿਲਾਲ ਦੇ ਵਾਲ ਇਸ ਟਾਈਮ ਬਲੈਕ ਨੇ, ਲੇਕਿਨ ਜਦੋਂ ਥੋੜ੍ਹਾ ਜਿਹਾ ਉੱਤੇ ਆਏਗਾ ਨਾ ਉਹਦੇ ਵਾਲ ਵੀ ਥੋੜ੍ਹੇ ਥੋੜ੍ਹੇ ਜਿਹੜੇ ਇੰਨਾ ਉਹ ਬਰਾਊਨ ਹੋਣਾ ਸ਼ੁਰੂ ਹੋ ਜਾਣਗੇ, ਔਰ ਮੇਰੇ ਇਸ ਬੇਬੀ ਦੇ ਵੀ ਮਾਸ਼ਾਅੱਲਾ ਬਲੈਕ ਨੇ ਵਾਲ, ਲੇਕਿਨ ਥੋੜ੍ਹੇ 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 ਇਹਦੇ ਵੀ ਅਸਰ ਤਾਂ ਹੋਣਾ ਹੀ ਹੈ ਨਾ ਮੇਰਾ, ਹਾਂਜੀ ਹਾਂਜੀ ਕੀ ਗੱਲ, ਕੁਛ ਵੀ ਨਹੀਂ ਆਖਿਆ ਬੇਟਾ, ਕੁਛ ਵੀ ਨਹੀਂ ਕਹਾ, ਉਹ ਦੇਖ ਰਿਹਾ ਅੰਧੇਰੇ ਮੈਂ ਮੁਝੇ ਕਹਾਂ ਲੈ ਕੇ ਫਿਰ ਰਹੇ, ਚਲੀਏ ਆਪਾਂ ਲੈ ਇੰਨੀ ਵਾਕ ਬਸ, ਚਲੋ ਆ ਜਾਓ ਉਧਰ ਪਿੱਛੇ ਨਾਲ ਨਾਲ ਹੀ ਰਹਿੰਦੇ ਆ ਨਾ, ਅੱਜ ਜ਼ਿਆਦਾ ਦੂਰ ਨਹੀਂ ਜਾਂਦੇ, ਚਲੋ ਜੀ ਹਾਂ, ਤੋ ਨਾ ਲਾ ਨਾ ਜੁੱਤੀ, ਜੁੱਤੀ ਸਮੈਲ ਸੌਂ ਜਾ ਹੁਣ, ਨਹੀਂ ਸੋ ਜਾ, ਬੜਾ ਸ਼ੌਕ ਸੀ ਤੈਨੂੰ ਅੱਡੇ ਵਾਲੀ ਜੁੱਤੀ ਪਾਉਣ ਦਾ, ਹੈਂ ਲਓ ਜੀ, ਥੱਲੇ ਕਰ ਪੈਰ, ਪੈਰ ਥੱਲੇ ਕਰ, ਓਏ ਥੱਲੇ ਕਰ, ਚਲੋ ਜੀ, ਲਓ ਜੀ ਹੁਣ ਠੀਕ ਹੈ ਜੀ, ਚਲੋ ਜੀ, ਪੱਖਾ ਚੱਲਦਾ ਪਿਆ, ਪੱਖਾ ਅਸੀਂ ਬੰਦ ਨਹੀਂ ਕੀਤਾ ਕਿਉਂਕਿ ਐਦਰਮਾਈ ਜਿਹੜਾ ਨਾ ਘਾਬਰ ਜਾਂਦਾ, ਸਾਡੇ ਸਾਰਿਆਂ ਤੋਂ ਜ਼ਿਆਦਾ ਘਾਬਰ ਜਾਂਦਾ ਐਦਰਮਾਈ, ਇਸ ਵਜ੍ਹਾ ਤੋਂ ਪੱਖਾ ਜਿਹੜਾ ਨਾ ਅਸੀਂ ਚੱਲਦਾ ਹੀ ਛੱਡਿਆ ਹੋਇਆ, ਬਿਲਾਲ ਜਿਹੜਾ ਨਾ ਜੀ ਤਾਲੇ ਮਾਰੇਗਾ, ਇਹਦੀ ਡਿਊਟੀ ਹੈ, ਇਹਦੀ ਜ਼ਿੰਮੇਵਾਰੀ ਹੈ ਤਾਲਾ ਮਾਰਨਾ ਸ਼ਾਮ ਨੂੰ, ਔਰ ਚਾਹ ਬਣਵਾਈ ਹੈ ਮੈਂ ਆਪਣੇ ਵਾਸਤੇ ਨਾ, ਅਤੇ ਉਹ ਚਾਹ ਦਾ ਕੱਪ ਜਿਹੜਾ ਨਾ ਉਹ ਪਾ ਕੇ ਮੈਨੂੰ ਦਿੰਦਾ ਪਿਆ, ਅਤੇ ਤੁਹਾਡੇ ਕੋਲੋਂ ਜਿਹੜਾ ਨਾ, ਹਾਂਜੀ ਅਤੇ ਉਹ ਨਾ ਬਣਵਾਈ, ਮੈਂ ਤਾਂ ਨਹੀਂ ਨਾ ਬਣਾਈ, ਤੁਸਾਂ ਬਣਾਈ ਹੈ ਨਾ, ਜਿਹਨੇ ਵੀ ਬਣਾਈ ਆ, ਬੇਗਮ ਨੇ ਬਣਾਈ ਜਿਹੜੀ ਚਾਹ, ਬੇਗਮ ਦਾ ਕ੍ਰੈਡਿਟ ਜਿਹੜਾ ਨਾ ਜੀ ਉਹਨੂੰ ਮਿਲਣਾ ਚਾਹੀਦਾ, ਵਰਨਾ ਉਹ ਡਾਂਗਾ ਮਾਰੇਗੀ ਆਪਣੇ ਸਿਰੇ 'ਚ, ਅਤੇ ਵੀਡੀਓ ਜਿਹੜੀ ਨਾ ਜੀ ਮੁਕੰਮਲ ਕਰਨੇ ਆ, ਇਨਸ਼ਾਅੱਲਾ ਮਿਲਾਂਗੇ ਸੁਬਾਹ ਇੱਕ ਅੱਛੇ ਜਿਹੇ ਪਿਆਰੇ ਜਿਹੇ ਜਨੀਕੀ ਔਰ ਮਿੱਠੇ ਜਿਹੇ ਵੀਡੀਓ ਆਓਗੇ ਜੀ ਦੁਬਾਰਾ, ਸਦਰ ਸੈਨਲ ਦੀ ਪੂਰੀ ਫੈਮਿਲੀ ਨੂੰ ਦੋ ਜਾਇਦਾ, ਆਪਣਾ ਬਹੁਤ ਸਾਰਾ ਖਿਆਲ ਰੱਖਣਾ, ਦੋਵਾਂ ਯਾਦ ਰੱਖਣਾ, ਪੰਡਾ ਬਨ ਬਨ ਪਿਆਰ।